بسم الله الرحمن الرحيم الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين اللهم كن وليك الحجة ابن الحسن صلواتك عليهم وعلى أبي في يوم سعود وفي كل سعود من سعود الليل والنهار وليهم وحافظهم وقائدهم وناصر ودليل وعين حتى تسكنهم أرضكتوان وتمتعه فيها طويلا يا رب محمد وآل محمد أجل فرج آل محمد اللهم صل على محمد وآل محمد صلوات اللہ امام حسین بادشاہ دے صدقے مالک عبادت قبول فرماؤ مالک اس آستانے کو تا قیامت تک آباد و شاد رکھے جملہ ملک صاحبان دے اس خاندان دے بانیان دے مرحومین لگ دے دنیا تر گئے اللہ انہ سارے دے درجات بلند فرما خصوصاً ملک امتیاز حسین دے مالک درجات بلند مالک تو اکسا کو کسی دا موت آئی نہ کرے قصیدہ ایک سونا چاہ اندھے بعد تھوڑا جا دیکھ رہے مصاحب جی کوئی ذاکری علی گل ہے نہیں جی ٹائم ڈی لانے جو پنجی منٹ ہیں جی پنجی جو پانچ چھوڑ دے ہو آج چلو اچھا ٹھیک لانا بی بی سین سیدہ دی شان دا قصیدہ سنا کتنی عظمت دی مالک محمد دی تھی سادے سادے الفاظ دا قصیدہ بالکل نواں جی سرفراز اللہ چار پانچ مجل سی دے پڑھے تم تھارے سامنے پڑھے ٹھیک ہے بابا وہ سید یہ سید سردار سی پپلی دا آخر مری نیاز دا آخ پہ جڑا میں کو فرسی مولا دنا دے ماں تو اپنے گھن گھن والا میں کو رہ سن بات میں جی وہ تو ہی نہ چاہ گھنے نا چلو مولا دنیا سید سردار جی امکان نرا دیکھ گھر یا کے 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 امکان بولو حیدری گھر یا کے امکان
جو ہے بابا سوکھے سوکھے لاؤ دادا کھڑا امکان دے رازق گھر آ کے. لالا اقبال امکان دمانی ایک شعر لکھے امکان ناممکن کو ممکن بنا بنا لے چاچا سہی امکان ناممکن کو ممکن بنا بنا لے آخو کائنات دے روزی رسان رزق بنا بنا لے توجہ ہے کائنات دے ذاکری دے مقصد بھیڑو نہیں ہوتا بندیا نال یا کچھ جی مجال بھی امکان دے رازے بندہ قطر لنڈے رہے ہیں سی امکان ناممکن کو ممکن بڑا بڑا لے کائنات دے مالک روزی رسان رزق بڑا بڑا لے امکان دے رازق کائنات دے رزق بڑا بڑا لے گھر آ کے توجہ ہے بابا پت پیادا امکان دے رازق گھر آ کے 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 امکان دے رازق گھر آ گھریا کے نہیں بھوک لگ دی جنا ارشیا کو نہیں بھوک لگ دی جنا ارشیا کو او وی لنگر لے کے جاندے ہن نہیں بھوک لگ مل کے بولو حیدری بسم اللہ جی بسم اللہ بسم اللہ جی حیدری بالکل نوا کسی چار پانچ دفعہ پڑھے مولا گواہ دے تھوا کول تو اگے نہیں سادے سادے الفاظ ہیں تہین کائنات دکھی مت امکان دے رازق گھر آ کے میری سین دے ہاتھ دا کھان دے ہن نہیں بھوک لگ دی جنہ عرشیاں کو او بھی لنگر لے کے جان دے ہن شیر کائنات دکھی مت دا تین شیر ہن مت شیر چار ہن ساگ اترا یاد تھا نالے دے نما کسی دے بالکل کوئی بناوٹ والی گال نہیں مظلوم حسین دا ترائے دفعہ دا دوارا ترائے دفعہ شام والی بیوی دا امام دا ذکر کرا کوئی بناوٹ نہیں کی بناوٹ کرنی کے لیے ملک جی سارے پیو دا پیو حافظ محمد علی خان دا پیو گودام تے مزدوری کریندا اے اللہ حسین دے لنگر سا کو مربیاں دا مالک بنا شیر جناب دی نار کرنا جی جن مقام تے بیٹھ کوئی جھیڑے جھگڑے والی گل نہیں لڑو نہیں کوئی شر فساد علی مسلمانہ نال شاہ جی گل نہیں جی جی مقام دے اٹھو شیر جناب دی نال کھل میں پیادا ذرا عشق دی چوٹی چڑھتا سی اے ناز کی سادے پڑھتا سوئی ذرا عشق دی چوٹی چڑھتا سی اے ناز کی سادے پڑھتا سوئی ذرا عشق دی چوٹی چڑھتا سی اے ناز کی سادے پڑھتا سوئی جڑے سارے افلاک سر مروائے سے تو سو ہے ٹھگائی میں نہیں ذرا عشق دی چوٹی چڑھتا سی ہوں تا ناراض نہ تھی وے میری ٹکے دی اوقات نہیں میرے پتریر بیٹھے میرے بزرگ بیٹھے تھوڑے ہوں تو ذاکری مر گئی تو لکھن والے مر گئے میں جڑے شاعر نے کو آکھا مولا دے واسطے میں بھاویں چھ مہینے کا سال بعد ایکو قصیدہ لکھ رہے لیکن انہوں نے ہوئے سونا کو وزن ہوئے مقصد مان ذرا عشق دی چوٹی چاڑتا سہی زمین نمال مسلمان محمد کلمہ پڑھا نالا اعزاز کے سادے پڑھتا سہی جڑی سائیں دی شان ہے حدیث کے ساتھ اتری ہے جڑی جابر ابن عبداللہ انصاری تو روایت ہے ذرا عشق دی چوٹی چڑھتا سہی
اعزاز کسا دے پڑھتا سی جڑے سر افلاق تو اچے ہن ان دی چادر تلے باندھے ہن. اس تو سونا شعر ہے غازی مولا جاندا ہے ملکہ ہو میرے بزرگ بیٹھن میرے بھرا بیٹھن شعر ایڈا جو ہاں تے نقش تے بڑا جس جس مقام دے بیٹھے ہو کتنی عظمت دی مالک ہے بی بی سیدہ کتنی عظمت دی مالک ہے محمد دی دھی شیر جناب دی نظر کلے پوری پوری دا جمع پیادا جیدی پاک نبی تازی میں کر جدا حق در تسلیم کر جیدی پاک نبی تازی میں کر جدا حق در تسلیم کر جیدی پاک نبی تازی میں کر جدا حق بسم اللہ جی مل کے بولو حیدری مولا زندہ شیر بہت سونا ہے جی بسم اللہ جندی پاک نبی تعظیم کرے جند حق حیدر تسلیم کرے جکو سکا پیو بھی ماں کے شرف بطول کٹھان دے مسلمان محمد کلمہ پڑھنے والے سادے لفظن اسا کہے کو کچھ نہ آتے تے سا کو کوئی کچھ نہ آتے میں اپنی حقیقت دس گیا ویسا غریب گھر دیا سے سا کوئی ماں حسین بادشاہ دے لنگر چ جیڑی کاشے ملی ہے ہر شے تھوں ملی ایویں نا بابا بسم اللہ کرا کوئی جھگڑے والی گل نہیں شیر ہاں تے نقشے والے میں پیادا سا کو روگ نہ پایا ہی گھر تو سا کو لنگر ملتا ہی در تو سا کو روگ نہ پایا جی مولا حسین خضر جمرہ کری پاک بی بی جیسے حیدری راضی بابا بسم اللہ ترے شیران جڑے تھوڑی مارے تر ہوئے بھی یوں کچھ پڑھو جو اندھارا تھی نا پر لیکن ہون میں کوئی پتہ بھی سارے گھر دے بچ گئے ہیں تم نے ایک شیر بھی ایک روک کسی دیدہ پڑھو ساکو مجھوڑے رہے دے کسی دیدہ پڑھو ساکو روک نہ بھائی آئی گھر توں ساکو لنگر مل دے ہی دار توں یہ قانون زمانے دا جڑے کھاندے ہیں نو گاندے ہیں جی بسم اللہ اے قصیدے مرتے او دی شان دے جگنو سنا دے وا قصیدے مرتے او دی شان دے جگنو سنا دے وا قصیدے مرتے او دی شان دے جگنو سنا دے وا قصیدے مرتے او دی شان دے جگنو سنا دے قصیدے مول سادے سادے الفاظ قصیدے علی مرتضیٰ دی شان دے جگ نو سنا دے وا قصیدے مول دے شان دے جگ نو سنا دے وا ملنگاں نو دعا دے وا منافق نو جلا دے وا قصیدے مول مل کے بولو حیدری بسم اللہ جی بسم اللہ تھوڑا مجمع کولو نا جتنے تسا بیٹھے ہو تھوڑے کولو خرج تھوڑا قصیدے دا اچھا لگ گئے جتا قصیدہ پڑھ دے کھڑے ہیں اے تقریباً گیٹ تک مجمع بلکہ مسجد تک مجمع ودوات ہی تھا پڑھنا چاہیدہ ہے لیکن بس تو ہر دگال جو ہے سے خیبر نے میں دہونے مجمع کلوں جا کر دا پٹیج بجنا یہ بے وقوفی ہوتی ہے جیوں بندہ پڑھ دا آدھا رہا دینا تجربہ تھی نا آدھا رہا دینا خیبر دے میدان وچ نبیاں دے نبی نے اُچے ٹبے تے کھلو کے مدینے دے پاس
ولی الولی بسم اللہ سے یا مظہر العجائب یا مرتضی علی یا علی ادرکنی میری مدد کو کتو کاٹ کے بنی آدھا کس خیبر چو پیر علی سنے مدینے سفر دیکھ سارے ساڑھے چار پونے پانچ سو کلومیٹر دا فاصلہ ہے موبائل فون آئے تے مسلمان چپ کی تھی پہلے کوئی نام منے دا جو نبی ہے تے نبی خیبر جو صدا کی مزی علی مدینے سنا کی مزی پیر علی نے بھائی جان مدینے بھرا دی آواز سنی علی ٹردے اپنے رہوار دے کھول آئے گھوڑے دے کھول آئے جتنے بزرگ ہیں بابا میلا قصیدہ پڑھتا ہوں دے محمد علی خان پڑھتا ہوں دے یا علی ٹردے اپنے دل دل دے کھول آکھڑے دل دل پھر میں گھوڑا تو جان دے میں علی پوری زندگی تیرے نال سختی نہیں کی دی علی بادشاہ اپنی سواری والے گھوڑے کو آکھے میں تیرے نال سختی نہیں کی ترائے کم سوار گھوڑے سوار اپنی سواری نال کریں دے جڑے میں علی تریہاں چو ہک ہی نہیں کیتے کیڑے کیڑے لگام دی چھک مرشد نیاز ہوتے سارے مل گئے تھوڑی دعا کر دے بسم اللہ علی بادشاہ فرمائے لالا لوئی علا ویرور تھوڑی جی داد ریمڑی ہے علی فرمائے ترائے کم لگام دی چھک میں آپ آخا میں تھوڑا لمبا تھی نا بھائی نا چلو این شیر تو بعد مسائب تھے پڑھتا ہے اچھا علی فرمائے ترائے کم لگاؤں دی چھک پیر دیڑی چابک اتری کم سوار اپنی سواری والے گھوڑے نال کریں دے لگام کو چھک دیں دے پیر دیڑی لیں دے چابک ہی مریں دے تری کم میں چون علی پوری زندگی تیرے نال ہک بھی نہیں کی دا آج میں کو مدد واسطہ اوہ کھڑا سنے نائے جیدی مدد واسطہ مائی دنیا تے آیا بسم اللہ علی فرمائے بسم اللہ سے حیدری نمست کلندر بسم اللہ نمست کلندر من کو تو مولا سارے بولو علی علی سب کا مولا اللہ اکبر نوے ہاتھ بلند کر کے نعرہ حیدری علی فرمائے تری حکم آج تیرے نال کرے سا میں کو بہت جلدی ہے بہت جلدی ہے بڑا جلدی میں نے اچھا ہکا گال اس تو بعد چھوی چھا کھلے قصیدہ دا شیر پیر علی جو چاچا سواری والے گھوڑے کو آکھا ہے کو تو میں دی سواری تا گھوڑا تا نہیں معمولی بندے دی تا نہیں پیر علی دی سواری تا گھوڑا آئی نا جناب مرشد علی نے سواری والے گھوڑے نے اتنی گلا کی دی گھوڑا اپنی زبان نے بھائی جان پیر علی دا مخاطب تھی کہتا ہے کرو تکلیف نہ مالا ذرا چاہے بگی اٹھا وردی کرو تکلیف نہ مالا ذرا چاہے بگی اٹھا وردی میری رفتار تا دیکھو ذرا خیر برچ جا وردی میری رفتار تا دیکھو ذرا خیر برچ جا وردی اگر تیزی تے آ جاوا ہوا نو کر ہوا دیوا اگر تیزی تے آ جاوا ہاتھ بلند کر کے بولو حیدری اللہ بابے دے درجات بلند بسم اللہ بسم اللہ سے بہت نواز ہے بہت نواز ہے گھوڑا دے مولا او بسم اللہ مولا حسین ڈھیر رہے ہیں پاک بطول دے سکے جی حسین دے نات رہے ہیں اتھوں تو بعد سارے پچھلے خطاں معاف تھی نہیں ہیں یہ سمجھ بھلا پنچن بعد نمی علو رینیو تھی گیا خام ملنگ امام حسین دی قسم ہے میں ترائے دفعہ بطول دے پتر دے دوار میں دے ہاں ٹھر دے جتا ہوں میں نا بندہ جیڑے اکثر انتے دن جیڑے پاس مجلے تاہے کوئی نہ کوئی چھوی چاکے ہوں دے اکثر غازی دی قسم ہے جیڑے ہاں تھی بہنے مولا حسین دے صدقے مالک ڈھیر ترقیان دا فرمائے
ਅੱਛਾ ਇਹ ਹੁਣ ਕਸੀਦੇ ਖਤਮ ਸੀ ਗਏ। ਇਹ ਕਸੀਦਾ ਇਮਾਮ ਮੌਲਾ ਅਲੀ ਦੀ ਸਵਾਰੀ ਵਾਲੇ ਘੋੜੇ ਦੀ ਸ਼ਾਨ ਜਾ। ਹੁਣ ਅਗਲਾ ਜਿਹੜਾ ਇਹਦਾ ਸ਼ੇਰ ਹੈ ਨਾ, ਡੂ ਸ਼ੇਰ ਹੈ, ਉਹ ਪੜ੍ਹੋ ਜਾ। ਉਹ ਹੈ ਮੌਲਾ ਦੀ ਸਵਾਰੀ ਵਾਲੇ ਘੋੜੇ ਦਾ ਅਗਲਾ ਜਿਹੜਾ ਸ਼ੇਰ ਹੈ, ਉਹ ਹੈ ਸੈਦਾਂ ਦੀ ਘਰ ਰੱਖੀ ਕਨੀਜ਼ ਦੀ ਸ਼ਾਨ ਸੈਦਾਂ ਦੀ ਹਵੇਲੀ ਦਾ ਬੂਹਾ ਬੂਹੇ ਤੇ ਦਸਤਕ ਦਸਤਕ। ਅੱਛਾ ਜ਼ਾਕਰੀ ਦਾ ਲਾਫੀ ਹੈ ਮੇਰੀ ਤਾਂ ਹਜ਼ਾਰ ਮਜਾ ਲੈ। ਜਿਹੜੇ ਆਇਆ ਮਦੀਨੇ ਚ ਆਇਆ ਤਤਹੀਰ ਪੜਦਾ ਇਨਮਾ ਯੁਰੀਦੁਲਲਾਹੁ ਲਿਯੁਜ਼ਹਿਬਾ ਅਨਕੁਮ ਰਿਸਾ ਅਹਲਲ ਬੈਤ ਵਯੁਤਾਹਿਰਕੁਮ ਤਤਹੀਰਾ। ਚਲੋ ਮਸਾਹਿਬ ਵਿੱਚ ਇਹ ਆਇਤ ਵਾਲਾ ਪੜ ਸੁਣਾ ਤੇ ਬਾਅਦ ਮਸਾਹਿਬ ਦਰੂਦ ਪਾਕ ਸਾਰੇ ਪੜ ਸਲਿਆ ਲਾ। ਸੈਦਾਂ ਦੀ ਹਵੇਲੀ ਦਾ ਬੂਹਾ ਬੂਹੇ ਤੇ ਆਇਆ ਤਤਹੀਰਾ ਖਾਂ। ਮਜਲਿਸ ਲਾਈਵ ਚੱਲਦੀ ਪਈ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਆਜ਼ਾਦਾਰ ਇੰਡੇ ਦੇ ਬੈਠਣ ਤੇ ਸੋਹਣੇ ਸੋਹਣੇ ਲਾਸ ਆਖਣੇ ਚਾਹੀਦੇ। ਦਸਤਕ ਯਾ ਆਇਤ ਤਥੀਰ, ਦਸਤਕ ਤਾਂ ਮੇਰੀ ਜ਼ਰੂਰਤ ਨਹੀਂ, ਆਇਤ ਤਥੀਰ ਅੰਦਰੋਂ ਹਾਲੇ ਆਵਾਜ਼ ਆਈ ਕੌਣ ਕੌਣ ਆਵਾਜ਼ ਆਈ ਅਨਾਮ ਹਯਾਤੁਲ ਹਸਨੈਨ ਜਾਗਣੇ ਭਾਈ ਹਸਨੈਨ ਦਾ ਦਰਦੀਆਂ ਹਸਨੈਨ ਦਾ ਦਰਦੀਆਂ ਉੱਤੋਂ ਆਡਰ ਹੈ ਉੱਤਾਂ ਨਹੀਂ ਬਣ ਕੇ ਆਖਣਾ ਜੋ ਮੈਂ ਜਿਬਰਾਈਲ ਹਾਂ ਉਹ ਤਾਂ ਆਖਣਾ ਮੈਂ ਉਹਨਾਂ ਦੀ ਮਾਂ ਆਖੀ ਬੈਠੀ ਆਪਣੇ ਪੁੱਤਰਾਂ ਕੋ ਸੈਣ ਵਾਅਦਾ ਕੀਤੀ ਬੈਠੀ ਹੈ ਉੱਥੇ ਈ ਮੰਜ ਕੇ ਨਹੀਂ ਆਖਣਾ ਮੈਂ ਜਬਰੀਲ ਹਾਂ ਉੱਥੇ ਮੰਜ ਕੇ ਆਖਣਾ ਮੈਂ ਹਸਨੈਨ ਦਾ ਦਰਦੀ ਹਾਂ ਹਸਨੈਨ ਦਾ ਦਰਦੀ ਹਾਂ। ਤਵੱਜੋ ਭਾਈ ਹਸਨੈਨ ਦੇ ਕੱਪੜੇ ਖਿੰਨੇ ਹਸਨੈਨ ਦਾ ਦਰਦੀ ਹਾਂ ਹਸਨੈਨ ਦੇ ਕੱਪੜੇ ਖਿੰਨੇ ਅੰਦਰੋਂ ਹਾਲੇ ਆਦੀ ਦਰਦੀ ਹੈ ਇੰਤਜ਼ਾਰ ਕਰ ਮੈਂ ਮੁਹੰਮਦ ਦੀ ਧੀ ਦੇ ਬਰਤਨ ਬੈਠੀ ਧੋਨੀ ਹਾਂ। ਕਿਆ ਬਾਤ ਹੈ ਥੋੜਾ ਰੁਕ ਬਣ ਕਿਉਂ ਜਿਹੜੇ ਕੰਮੀ ਹੋਵੇ ਨਾ ਉਹ ਸਰਦਾਰਾਂ ਦੇ ਬੂਹੇ ਤੇ ਰੁਕ ਬਣੇ। ਬਿਸਮਿਲਾ ਜੀ ਇੰਤਜ਼ਾਰ ਕਰ ਮੁਹੰਮਦ ਦੀ ਧੀ ਦੇ ਬਰਤਨ ਬੈਠੀ ਧੋਨੀ ਆ ਜਿਬਰਾਈਲ ਅਰਕੀ ਦੀ ਸੈਣ ਥੋੜੀ ਦੇਰ ਤਾਂ ਰੁਕੇ ਆਖਰ ਬੀਬੀ ਮੇਰੀਆਂ ਡਿਊਟੀਆਂ ਢੇਰ ਹੁੰਦੀਆਂ ਮੈਂ ਮਸਰੂਫ ਬਹੁਆ ਤੇ ਜਲਦੀ ਏ ਵੱਧ ਤਬਾਹ ਦਈਏ ਜਲਦੀ ਏ ਤੇ ਆਪਣੇ ਕੱਪੜੇ ਖਿੰਨੋ ਤੇ ਮੈਂ ਵਾਪਸ ਵੰਜਣਾ ਕੰਮ ਏ ਜਲਦੀ ਏ ਜਲਦੀ ਏ ਵਾਪਸ ਵੰਜਣਾ ਜਲਦੀ ਏ ਵਾਪਸ ਵੰਜਣਾ ਪਾਲਾ ਲੈ ਵੈਸੀ ਜਲਦੀ ਏ ਵਾਪਸ ਵੰਜਣਾ ਅੰਦਰੋਂ ਜਲਦੀ ਏ ਤੇ ਚਲਾ ਜਾ ਮੈਂ ਤੇਰੇ ਨੇ ਕਈ ਦਰਦੀ ਹੋਰ ਮੰਗਵਾ ਸਕਦੀ ਆ। ਕਿਆ ਬਾਤ ਹੈ ਬਿਸਮਿਲਾ ਜੀ ਲਗਾ ਬਾਨ ਇਹਦੀ ਕਿਹੜੀ ਗੱਲ ਹੈ ਜਬਰੀਲਾ ਦਾ ਬੀਬੀ ਨਾਰਾਜ਼ ਥਿਵਣ ਪੈ ਗਿਆ ਵੇ ਤੇ ਮੈਂ ਜਲਦੀ ਬਹੁ ਹੈ ਤੁਸੀਂ ਮੇਰੇ ਨਾਲ ਨਾਰਾਜ਼ ਨਾ ਥਿਵੋ ਤਾਂ ਆਪਣਾ ਤਾਰਫ ਕਰਾਓ ਵੀ ਕਿੱਥੋਂ ਦੇ ਵਸਦੇ ਹੋ ਤੇ ਇਹ ਬੂਹੇ ਤੇ ਕਿਹਨੇ ਆਇਓ ਆਪਣਾ ਤਾਰਫ ਕਰਾਓ। ਬੀਬੀ ਦੇ ਤਾਰਫ ਹੈ ਸ਼ੇਰ ਹੈ ਉਸ ਵੇਲੇ ਬੀਬੀਆਂ ਦੇ ਸੁਣਾਣ ਹਬਸ਼ ਦੀ ਛਾੜ ਕੇ ਸ਼ਾਹੀ ਬੜੀ ਸਾਦਾ ਦੀ ਹੈ ਨੌਕਰ ਹਬਸ਼ ਦੀ ਛਾੜ ਕੇ ਸ਼ਾਹੀ ਬੜੀ ਸਾਦਾ ਦੀ ਹੈ ਨੌਕਰ ਮਖੂ ਅੰਮਾ ਸਰਦਾ ਸਖੀ ਸ਼ਾਹ ਪੀਰ ਤੇ ਸ਼ਬਰ ਮਖੂ ਅੰਮਾ ਸਰਦਾ ਆਬਾਦ ਰਹੋ ਸਲਾਮਤ ਰਹੋ ਜਿਤਨਾ ਰਾਜ ਦੀ ਬੈਠੋ ਉਤਨੇ ਖੁੱਲੇ ਚਿਹਰੇ ਨਾਲ ਦਰੂਦ ਪਾਕ ਪੜੋ। ਅੱਲਾ ਬਾਬੇ ਦੇ ਦਰਜਾਤ ਬੁਲੰਦ ਕਰੇ ਦਰੂਦ ਪਾਕ ਸਾਰੇ ਪੜੋ। ਹੁਣ ਇੱਕ ਸੁਰ ਮੁਸੱਵਰ ਦਾ ਹੱਕ ਸੁਣਾਵੇ ਹੈ ਨਾ ਤੁਹਾਡਾ ਵਾਅਦਾ ਨਹੀਂ ਆ
ਆਓ ਬਿਸਮਿਲ੍ਲਾ। ਹੁਣ ਮੈਂ ਜਿਹੜਾ ਫਰਦ ਸਾਨੀ ਪੜ੍ਹਦਾ ਪਿਆ, ਉਹ ਫਰਦ ਸਾਨੀ ਪੜ੍ਹਨ ਵਾਲੇ ਤੇ ਡੂ ਜਿਹੜੇ ਭਤਰੀ ਦੇ ਬੈਠੇ ਵੱਡੇ, ਮੈਂ ਕੋ ਉਹਨਾਂ ਦਾ ਨਾਂ ਨਹੀਂ ਆਉਂਦਾ, ਭਾਵੇਂ ਮੈਂ ਕੋ 50-50 ਰੁਪਏ ਦੇਵੇ, ਹਿੱਕ ਤਾਂ ਫਿਰ ਆ 50 ਦੇਵੇ, ਭਾਵੇਂ ਪੁਲਿਸ ਵਾਲੇ ਤੇ ਭਾਵੇਂ ਸ਼ੋਰੂਮ ਵਾਲੇ। ਡਾਢਾ ਔਖਾ ਨਹੀਂ ਹੈ, ਨਿਆਜ਼ ਹੱਕ ਬਣਦੇ ਨਹੀਂ ਸੀ ਮਾਰੀ, ਮੈਂ ਜੋ ਪਿਤਰੇ ਰਾਂ ਸੇ ਬਰੋਦ ਮੈਂ ਸ਼ਰਦਾ ਸਿਵਾ ਲਿਓ ਹਮਦੇ ਕੋਈ ਸਾਇਆ ਨਾ ਹੋ ਸੀ, ਚੰਗਾ ਮਸ਼ਵਰਾ ਔਖਾ ਨਹੀਂ, ਮੁਹੰਮਦ ਰਾਲ ਮੁਹੰਮਦ ਸਿਵਾ ਸ਼ਿਫਾ ਕਿਸੇ ਨਹੀਂ ਕਰਨੀ, ਇਵੇਂ ਗੱਲ ਹੈ ਨਾ, ਔਖਾ ਨਹੀਂ ਹੈ ਬਰੋਦ ਮੈਂ ਸ਼ਰਦਾ ਚੰਗਾ ਰਾਸੇ ਮੁਸਲਮਾਨ ਸਾਈਆਂ ਦੇ ਬੂਹੇ ਤੇ ਝੁਕਵਨ, ਚੰਗਾ ਮਸ਼ਵਰਾ ਝੁਕਵਨ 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 ਸੈਯਦਾਂ ਦੇ ਦਰ ਤੇ ਤੂੰ ਹੈਰਾਂ ਦਾ ਪਿਆਰ ਛੱਡ ਦੇ, ਝੁਕਵਨ ਸੈਯਦਾਂ ਦੇ ਦਰ ਤੇ ਤੂੰ ਹੈਰਾਂ ਦਾ ਪਿਆਰ ਛੱਡ ਦੇ, ਝੁਕਵਨ ਸੈਯਦਾਂ ਦੇ ਦਰ ਤੇ ਪਿਆਰ ਛੱਡ ਦੇ, ਮਿਲ ਕੇ ਬੋਲੋ ਹਾਜ਼ਰੀ ਨੌਕਰੀ ਤਮਾਮ ਸੀ ਤੁਹਾਡੇ ਦੇ ਜ਼ਿਕਰ ਵਿੱਚ ਲਾ ਲਗ ਯੂਰੀਦੁੱਲਾ ਪਹਿਲੇ ਕਸੀਦੇ ਚ ਆਇਆ ਤਤਹੀਰ ਪੜ ਗਿਆ, ਚਲੋ ਮੈਂ ਕਿਹਾ ਮੈਂ ਸਾਹਿਬ ਆਇਆ ਤਤਹੀਰ ਜੀ ਵੀ ਓਲੇ ਯੂਦ ਹੈ ਬਾ ਅਨਕੁਮ ਰਿਛਾ ਅਹਲਲ ਬੈਦੇ ਵਾਯੂ ਤਹਰਕੁਮ ਤਤਹੀਰਾ, ਇਹ ਮੈਂ ਜਿਹੜੀ ਆਇਤ ਤਤਹੀਰ ਪਹਿਲੇ ਪੜ੍ਹੀ ਹੈ ਨਾ ਲਾਲਾ, ਕਸੀਦੇ 'ਚ ਵੀ ਕੋਈ ਆਵੇ ਹਾਂ ਤਾਂ ਆਇਤ ਤਤਹੀਰ ਪੜ੍ਹਦਾ ਹੈ, ਪਹਿਲੇ ਤਾਂ ਸਮਝੀ ਬੈਠੇ ਹੋ, ਹੈ ਬਾਬਾ ਬਿਸਮਿਲ ਕਰਾਂ, ਕਿਆ ਬਾਤ ਮੌਲਾ ਹੁਸੈਨ ਗਵਾਏ ਮੈਂ ਅਲਮਾ ਦੇ ਦਰਮਿਆਨ ਖੜਾ, ਥੋੜੇ ਮੋਮਿਨ ਇਲਾਕੇ ਬਚ ਗਏ, ਇਹ ਸਰੱਕੀ ਬੈਲਡੇ ਇਲਾਕੇ ਹੋਵੇ ਜਿੱਥਾਂ ਖਲੂਸ ਮੁਹੱਬਤ ਵਾਲੀ ਹਾਂਜ, ਬਾਕੀ ਮੌਲਾ ਬਸ ਜਿਹੜੀ ਜਾਤ ਹੋਵੇ ਤੁਹਾਕ ਮਾਲਕ ਸਾਬਿਤ ਕਦਮ ਰੱਖ, ਜੱਡਾ ਮਦੀਨੇ ਵਾਲੇ ਜੱਡਾ ਮਦੀਨੇ ਵਾਲੇ ਮਦੀਨੇ 'ਚ ਵਸਦੇ ਹਨ, ਦੁਆ ਮੰਗੋ ਤਾਂ ਸ਼ਾਲ ਹੁਣ ਬਾਅਦ ਵਸ ਪਾਉਣੇ, ਸਾਡਾ ਇਮਾਮ ਆਵੇ ਅਤੇ ਸਹਿਦਾਂ ਦੇ ਵਿਹੜੇ ਵਸ ਪਾਉਣ, ਜਿਹੜਾ ਮਦੀਨੇ ਵਾਲੇ ਮਦੀਨੇ 'ਚ ਵਸਦੇ ਹਨ, ਕੋਈ ਸਵਾਲੀ ਕੋਈ ਸਵਾਲੀ ਇਹਨਾਂ ਦੇ ਬੂਹੇ ਤੇ, ਬਾਦਸ਼ਾਹਾਂ ਦੇ ਬੂਹੇ ਤੇ ਦਰਵਾਜ਼ੇ ਤੇ ਮੰਗਲਾ ਹੋਇਆ, ਮੰਗਦਾ ਕੁਛ ਨਾ ਸਿਰਫ ਆਇਆ ਤਤਹੀਰ ਪੜਿਆ, ਇਹ ਹੈ ਜਿਹੜੀ ਮੈਂ ਪੜ੍ਹੀਏ ਚਾਚਾ ਅਲੀ ਦੀਆਂ ਧੀਆਂ ਕੋ ਪਤਾ ਲਗਵਾਂਦਾ ਈ ਜੋ ਬੂਹੇ ਤੇ ਕੋਈ ਸਵਾਲ ਆ ਗਏ, ਹਾਏ ਮੈਂ ਸਦਕੇ ਤੇ ਹਾਏ ਮੈਂ ਸਦਕੇ ਤੇ ਵਜਾ, ਬਿਸਮਿਲ੍ਲਾ ਬਿਸਮਿਲ੍ਲਾ ਕਰਾਂ ਬਿਸਮਿਲ੍ਲਾ ਕਰਾਂ, ਤੁਹਾਨੂੰ ਲੱਖ ਦਵਾ ਬਿਸਮਿਲ੍ਲਾ ਕਰਾਂ, ਜਦੋਂ ਮਦੀਨੇ ਵਾਲੇ ਘਰ 'ਚ ਵਸਦੇ ਹਨ ਨਾ ਮਦੀਨੇ 'ਚ, ਮਲਿਕ ਸਾਹਿਬ ਕੋਈ ਸਵਾਲ ਹੀ ਆਵੇ ਹਾਂ ਸਿਰਫ ਇਹ ਆਇਤ ਪੜ੍ਹਦਾ ਏ, ਘਰ ਵਾਲਿਆਂ ਕੋ ਪਤਾ ਲੱਗ ਪੈਂਦਾ ਜੋ ਕੋ ਮੰਗਲ ਆਇਆ ਖੜੇ, ਸਮਝ ਗਏ ਮੈਨੂੰ, ਕਿਤਨਾ ਪਰਦਾ ਪਾਵਾਂ
ਕਟਾ ਮਹਰਮ ਨਨੀਏ ਕਟਿਆ ਬਰੂ ਹਿਲ ਝੁਕੀ ਕਮਾਰੇ ਬੱਜੜੇ ਟੁਰ ਗਏ ਜਿਗਰੇ ਚਕਬਰ ਦੀ ਮੌਤ ਦਾ ਦਰਦ ਕਰਬਲਾ ਦਾ ਮੈਦਾਨ ਏ ਕਰਬਲਾ ਦਾ ਮੈਦਾਨ ਏ ਬੱਚੜੇ ਟੁਰ ਗਏ ਨੇ ਇਕੱਲਾ ਰਹਿ ਗਏ ਹਾਲਤ ਕਿਹੜੀ ਕਮਰ ਵਾਗ ਰਹੀ ਫਦ ਝੁਕੀ ਹੋਈ ਛਵੀ ਚੱਕ ਲਿਓ ਬੁੱਢੜਾ ਹੁਸੈਨ ਇੱਕ ਲਫ਼ਜ਼ ਆਖਾਂ ਜਾ ਮੈਂ ਤੁਹਾਡੇ ਮਿਜ਼ਾਜ ਜਾਣਦਾ ਮੈਂ ਸਹੀ ਯਾਦ ਨਹੀਂ ਮੇਰਾ ਖਿਆਲ 15-16 ਸਾਲ ਤਾਂ ਠੀਕ ਹੈ ਮੈਂ ਪੜ੍ਹਦਿਆਂ ਇੱਥਾਂ ਹੀ ਛਵੀ ਚੱਕ 2006 ਉਸ ਤੋਂ ਪਹਿਲੇ ਆਉਂਦਾ ਇੱਕ ਲਫ਼ਜ਼ ਢੇਰ ਸਾਰੇ ਹੁਸੈਨ ਦੇ ਦਰਬਾਰ ਬੈਠੇ ਮੈਂ ਮਾਫ਼ ਕਰ ਛੁੜਾਏ ਏਡਾ ਜ਼ਖਮੀ ਏ ਮੁਰਸ਼ਦਾ ਦਾ ਸਜੇ ਦੀ ਆਵਾਜ਼ ਖੱਬੇ ਲੰਘਵੇ ਦੀ ਹਾਏ ਮੈਂ ਸਦਕੇ ਥੀ ਵੰਜਾ ਹਾਏ ਮੈਂ ਸਦਕੇ ਥੀ ਵੰਜਾ ਮਾਫ਼ ਕਰ ਛੁੜਾ ਆਹ ਖਿਲਾਫ਼ ਨਹੀਂ ਤੁਹਾਡੇ ਮਿਜ਼ਾਜਾਂ ਦੇ ਖਿਲਾਫ਼ ਹੋਈ ਮਾਫ਼ ਕਰ ਛੁੜਾ ਭੇਣੀ ਨਬੂਆ ਏ ਭੇਣੀ ਦਾ ਬੂਹੇ ਜ਼ਖਮੀ ਹੁਸੈਨ ਏ ਭੇਣੀ ਦੇ ਬੂਹੇ ਤੇ ਆਇਆ ਖੜਾ ਏ ਪਹਿਲੇ ਆ ਗਿਆ ਨਾ ਕਮਰ ਵਾਗ ਵਈਫਾ ਨੂੰ ਝੁਕੀ ਹੋਈ ਜਿਗਰ ਪੁੱਤਰਾਂ ਫੇਰਾਵਾਂ ਮਹਿਮਾਨਾਂ ਦੀ ਮੌਤ ਦਾ ਦਰਦ ਏ ਸਾਰੇ ਦਿਨ ਦੀਆਂ ਲਾਸ਼ਾਂ ਚਾਹ ਚਾਹ ਕੇ ਥੱਕਾ ਹੋਏ ਇਸ ਤੋਂ ਥੋੜ੍ਹਾ ਜਿਹਾ ਪਹਿਲੇ ਹੁਣ ਤਾਂ ਨਹੀਂ ਲੈ ਗਏ ਇਸ ਥੋੜ੍ਹਾ ਜਿਹਾ ਪਹਿਲੇ ਭੇਣੀ ਦੇ ਬੂਹੇ ਤੇ ਆਇਆ ਖੜੇ ਅੱਲਾ ਜਾਣੇ ਮਾਂ ਮਈ ਕੇ ਸੋਚਤ ਮੈਂ ਤੇਰਾ ਨਾ ਮੇਰੀ ਔਕਾਤ ਨਹੀਂ ਇਹੋ ਕੁਝ ਹੀ ਵਾਸਤੇ ਹੁਸੈਨ ਭੇੜੀ ਦੇ ਬੂਹੇ ਤੇ ਆਇਤ ਪੜੀ ਹੋਸੀ ਜਬ ਮੈਂ ਤਾਂ ਮੇਰੀਆਂ ਭੇੜਾਂ ਮੇਰੇ ਜ਼ਖਮ ਨੇ ਖਿਲ ਮਰਨ ਤੋਂ ਪਹਿਲੇ ਮਰ ਵਜਣ ਯਕੀਨਨ ਵਜਾ ਹੀ ਆਏ ਭੇੜੀ ਦੇ ਬੂਹੇ ਤੇ ਮੁਸਾਫਿਰ ਵਜਾ ਹੀ ਆਏ ਬਾਦਸ਼ਾਹ ਦੀ ਆਇਤ ਪੜਨ ਨੀ ਨਾ ਆਇਤ ਤਤਹੀਰ ਪੜੀਏ ਹੁਸੈਨ ਬੀਬੇ ਦੇ ਅੰਮਾ ਪਰਦੇਦਾਰਾਂ ਤਾਂ ਸੁਣੀਏ ਸਾਰਿਆਂ ਸੁਣੀਏ ਲੇਕਿਨ ਆਲੀਏ ਸੈਣ ਸੁਣੀਏ ਨਾ ਬੀਬੇ ਦੇ ਅੰਮਾ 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 ਹੁਣ ਤਾਂ ਮੈਂ ਉਜੜ ਗਈ ਅੰਮਾ ਮੈਂ ਨਰੀਆ ਕੋਈ ਨਹੀਂ ਅੰਮਾ ਜਨਮ ਮਦੀਨੇ ਚੁਸਦੀ ਆਇਮ ਸਵਾਲੀਆਂ ਦੇ ਆਇਲ ਇਹ ਆਇਤ ਪੜਦੇ ਆਇਲ ਹਾਏ ਹਾਏ ਕਿਆ ਬਾਤ ਹੈ ਭਾਈ ਦੱਸਦੇ ਰਹੋ ਭਾਈ ਅੰਮਾ ਅੰਮਾ ਹੁਣ ਤਾਂ ਮੈਂ ਡਰੀ ਹਾਂ ਕੋਈ ਨਹੀਂ ਅੰਮਾ ਯਕੀਨਨ ਸਵਾਲੀ ਤਾਂ ਕੋਈ ਇਹ ਹੈ ਜਿਹੜਾ ਮੈਂ ਕੋ ਮਦੀਨੇ ਦੇ ਵੇਲੇ ਦਾ ਜਾਣਦਾ ਹੈ ਸਵਾਲੀ ਕੋਈ ਜਿਹੜਾ ਮੈਂ ਮੁੱਠ ਲਾ ਉਹਦੇ ਵੇਲੇ ਦਾ ਜਾਣਦਾ ਹੈ ਅੰਮਾ ਨਰਾਜ਼ ਨਾ ਥੀਵੇ ਬੁੱਢੜੀ ਮਾਂ ਇੱਕ ਦਫ਼ਾ ਦਰਵਾਜ਼ੇ ਤੇ ਵੰਜੋ ਵੰਜੋ ਦੇਖੋ ਕੌਣ ਸਵਾਲੀਏ ਜਿਹੜਾ ਇਸ ਵੇਲੇ ਇਹਨੇ ਔਖੇ ਲੈ ਮੇਰੇ ਬੂਹੇ ਤੇ ਪਿੰਨਣ ਆਇਆ ਖੜਾ ਹੈ ਹਾਏ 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 ਕੋਈ ਬੰਦਾ ਨਹੀਂ ਮੌਲਾ ਗਵਾ ਦੇਦਾ ਖੜਾ ਜਿਹਦੀ ਅੱਖ ਨਵਸਦੀ ਪਈ ਹੋਵੇ ਬਿਸਮਿਲਾ ਕਰ ਅੰਮਾ ਵਾਹਿੰਦੇ ਕੌਣ ਸਵਾਲੀ ਦਈ ਆਈਏ ਜਲਦੀ ਦੇ ਨਾਲ ਪਿੱਛਾ ਹੱਟੀ ਅੱਜ ਬੀਬੀ ਉਜੜ ਗਈ ਪੁੱਤਰਾਂ ਮੋਇਆ ਫਿਰਾ ਬੂਹੇ ਤੇ ਪਿੰਨਣ ਆਇਆ ਖੜਈ ਬੀਬੀਆਂ ਦੇ ਕੁਵੰਜਾ ਮਹਿਰ ਕਿਉਂ ਰੁਕਦਾ ਤੇਰੀ ਫੌਜ ਮੁੱਕ ਗਈ ਹੈ ਤੇ ਭੇੜ ਦੀ ਫੌਜ ਹਾਲ ਰਹੀ ਕਿਆ ਬਾਤ ਹੈ ਭਾਈ ਛਲ ਤੁਹਾਡੇ ਬੱਚੜੇ ਜੀਵਨ ਬਿਸਮਿਲਾ ਕਰਾ ਬਿਸਮਿਲਾ ਕਰਾ ਬਿਸਮਿਲਾ ਹਾਂ ਬਿਸਮਿਲਾ ਜਵਾਨੀ ਹੋ ਗਈ
ਬਿਸਮਿਲਾ ਧੀਆਂ ਦੇ ਪਰਦੇ ਆਉਣ ਜਵਾਨੀ ਵੀ ਧੀਆਂ ਦੇ ਪਰਦੇ ਆਉਣ ਬਿਸਮਿਲਾ ਕਰਾ ਭਾਈ ਜ਼ਿੰਦਗੀ ਦਰਾ ਬੇਬਾ ਦੇ ਅੰਮਾ ਬਿਸਮਿਲਾ ਅੰਮਾ ਮੇਰੇ ਭਰਾ ਆਇਤ ਪੜੀਏ ਨਾ ਉਕਵਾਂ ਜਾਖ ਤਸੀ ਭੈਣ ਆਦੀ ਬੈਠੀ ਮੈਂ ਤੇਰੀ ਆਦੀ ਭਾਈਵਾਲ ਹਾਂ ਇਮਾਮਤ ਦਾ ਵਾਸਤੇ ਭੈਣ ਮਰ ਵੈਸੀਆ ਮੇਰਾ ਪਰਦਿਆਂ ਦਾ ਸਾਹਮਣੇ ਨੀ ਟੁਰ ਗਏ ਕੱਲਾ ਤੂੰ ਬਚ ਗਈ ਹੁਸੈਨ ਮੈਂ ਤੇਰੇ ਆਸਰੇ ਦੇ ਵਤਨ ਛੋੜ ਆਈਆ ਮੈਨਾਂ ਹੋਈ ਟੁਰ ਗਏ ਜੇ ਕੋ ਮੈਂ 18 ਸਾਲ ਬੁਰਕੇ ਪਲੇਦੀ ਰਹੀ ਆ ਮੇਰਾ ਪਰਦਿਆਂ ਦਾ ਸਾਹਮਣੇ ਨੀ ਟੁਰ ਗਏ ਹੁਸੈਨ ਤੂੰ ਭੈਣ ਕੋਲ ਕਿਉਂ ਨਹੀਂ ਆਉਂਦਾ ਤੇਰੀ ਫੌਜ ਮੁੱਕ ਗਈ ਹੈ ਭੇੜ ਦੀ ਫੌਜ ਹਾਜ਼ਰੀ ਗਰੀਬਾਂ ਦੇ ਭੇੜ ਆਇਆ ਤੱਕ ਮਿਲਣ ਲੇਕਿਨ ਮੇਰੀ ਮਜਬੂਰੀ ਡਾਢੀ ਬਣੀ ਭੇੜ ਤੇ ਹੁਸੈਨ ਕਿਹੜੀ ਬਣ ਗਈ ਸਾਰੇ ਸਜਣ ਟੁਰ ਗਏ ਭੇੜ ਮਿਲਣਾ ਦਾ ਪਿਆ ਵੀ ਕਰਾ ਵੀ ਤੀਰ ਮਾਰਾ ਜਿਹੜਾ ਮੇਰੀ ਪਛਾਣੀ ਦਿਲਾ ਗਿਆ ਇਹ ਹਾਲਤ ਨਾਲ ਇਵੇ ਅੰਦਰ ਆਂਦਾ ਮੇਰੀ ਕੋ ਪਰਦੇ ਦਾ ਹਰ ਮਰਵਾ ਸੀ ਠੰਡਾ ਸਾਬਰ ਕਦੇ ਮੀਆਂ ਕੋਈ ਨਾ ਮੋਇਆ ਉਹ ਮਰਵਾ ਸੀ ਜੇ ਕੋ ਮੇਰੇ ਸੀਨੇ ਤੋਂ ਸਵਾ ਨਿੰਦਰ ਨਹੀਂ ਆਉਂਦੀ ਅੰਦਰ ਹਲੇ ਲਵਾ ਦੀਏ ਬਾਬਾ ਅੰਦਰ ਲੰਗਾ ਜੇ ਤੂੰ ਹੱਕ ਸੇ ਤਾਂ ਮੈਂ ਰੋਸਾ ਹੀ ਨਹੀਂ ਮੈਂ ਸੁਣਾਵਾਂ ਜਿਹੜੀ ਦਾਕਰੀ ਦੇ ਆਦੀ ਉਹ ਕੱਚੀ ਦੇ ਰੰਗ ਮੈਂ ਬਾਬਾ ਪੜਦਾ ਹੁੰਦਾ ਬਿਸਮਿਲਾ ਮਜਰੂ ਮਜਰੂ ਤਸਵੀਰ ਇਮਾਮਤ ਦੀ ਜਨਮ ਵਿੱਚ ਵੀ ਖਿਆ ਦੇ ਆਈ ਕਿਹੜੀ ਹਾਲਤ ਆ ਇਸ ਕਮਜ਼ੋਰ ਕਮਰ ਨਜ਼ਰ ਆਵੇ ਸ਼ਗਾਲ ਗਰੀਬ ਬੜਾ ਸੈਣ ਫਰਮਾਇਆ ਥੱਕ ਪਿਆ ਹੋ ਸੈ ਹੁਣ ਮਾਤਮ ਕਰ ਛੜ ਸੈਣ ਫਰਮਾਇਆ ਥੱਕ ਪਿਆ ਹੋ ਸੈ ਥੋੜੇ ਹੁਣ ਤਾਂ ਕੱਢ ਇਹ ਸਾਰੀ ਥਾਰੀ ਕੱਚੀ ਦੇ ਵੈਣ ਸੈਣ ਫਰਮਾਇਆ ਥੱਕ ਪਿਆ ਹੋ ਸੈ ਹੱਥ ਨਾ ਭਾਈ ਤੁਹਾਡੇ ਨਾ ਕਰ ਕੱਢ ਗਿਨ ਸਾਈ ਪਿੱਛੇ ਨਾਲ ਰਹਿਮ ਦਾ ਹੈ ਵੋ ਸਜਦਾ ਨੇ ਵਾ ਮਜ਼ਲੂਮ ਮੁਸਾਫਿਰ ਭਾਈ ਸਾਰੇ ਮੇਰੇ ਢੇਰ ਸਾਰੇ ਪਿਤਰੇਰ ਬੈਠਣ ਭਰਾ ਬੈਠਣ ਕੁਝ ਮੇਰੇ ਭਤਰੀਜੇ ਬੈਠਣ ਅਗਰ ਤੁਸੀਂ ਸਾਰੇ ਇਜਾਜ਼ਤ ਦਿਓ ਤਾਂ ਮੈਂ ਇੱਕ ਬੰਦ ਵੀ ਪੜ੍ਹੋ ਜਾ ਕਿਸੇ ਦੁਆ ਮੰਗੋ ਜਾ ਕੀ ਮਿਲਾ ਲਾ ਇੱਕ ਬੰਦ ਪੜ੍ਹੋ ਜਾ ਮੇਰਾ ਰੂਹ ਹੈ ਆਪਣਾ ਲਾਲਾ ਪੜ੍ਹੋ ਜਾ ਅੱਛਾ ਅੰਦਰ ਆਏ ਹਾਏ ਭੈਣਾ ਕਸ ਅੰਦਰ ਲਾਂਗਾ ਔਖੇ ਠੀਕ ਹੈ ਮੈਂ ਸਾਰੇ ਦੇਖੋ ਜਿਹੜਾ ਹੁਸੈਨ ਦੀ ਮਜਲੇ ਸੇ ਚਾਹ ਬੰਦੇ ਨਾ ਚਾਹੇ ਹੁਸੈਨ ਦੀ ਅੰਮਾ ਕੋ ਢੇਰ ਪਿਆਰਾ ਹੁੰਦਾ ਮੈਂ ਤੁਸੀਂ ਤੁਹਾਡੇ ਨੌਕਰਾਂ ਤੁਸੀਂ ਸਾਰਿਆਂ ਦੇ ਨਾਲ ਕਦਮਾਂ 'ਤੇ ਹੱਥ ਰੱਖ ਕੇ ਭਾਵੇਂ ਛੋਟੇ ਨੇ ਭਾਵੇਂ ਮੇਰੇ ਬਜ਼ੁਰਗ ਬੈਠੇ ਨੇ ਭਾਵੇਂ ਮੇਰੇ ਵੱਡੇ ਨੇ ਸਾਰਿਆਂ ਦੇ ਦੋਵੇਂ ਹੱਥ ਕਦਮਾਂ 'ਤੇ ਰੱਖ ਕੇ ਬਲਕਿ ਤੁਹਾਡਾ ਮਕਾਮ ਇਹਦਾ ਵੱਡਾ ਤੁਹਾਡੇ ਕਦਮਾਂ 'ਤੇ ਆਪਣਾ ਮੂੰਹ ਰੱਖ ਕੇ ਨਿਆਂ ਦੇ ਹੁਸੈਨ ਛਵੀ ਚੱਕ ਗਾਲਿਓ ਹਿੱਕੀ ਗੱਲ ਦਾ ਜਵਾਬ ਦਿਓ ਕਿ ਜਾਂ ਵੇਲਾ ਹੋ ਸੀ ਜਦਾਂ ਹੁਸੈਨ ਆਖਰੀ ਵਾਰ ਭੇਣੀ ਕੋ ਮਿਲਣ ਆਇਆ ਸੀ ਜਿਹਨਾਂ ਕੋ ਪਤਾ ਹੀ ਹੋਵੇ ਸਾਡਾ ਆਖਰੀ ਬਚ ਗਏ ਵੱਜਣਾ ਤੇ ਜੀਣਾ ਨਹੀਂ ਵੱਲਣਾ ਜਵਾਨੀ ਹੋਵੇ ਧੀਆਂ ਤੇ ਪਰਦੇ ਹੋਣੀ ਚਾਚਾ ਬਿਸਮਿਲਾ ਲਾ ਲਾ ਜੀ ਬਿਸਮਿਲਾ ਕਰ ਮਾਲਾ ਤਰੱਕੀਆਂ ਦੇ ਨੇ ਭਾਈ ਕਿਆ ਬਾਤ ਕਿਆ ਬਾਤ ਮਕਸਦ ਪੂਰਾ ਜੀ ਅੰਦਰ ਆਏ ਬਿਸਮਿਲਾ ਲਾ ਬਿਸਮਿਲਾ ਬਿਸਮਿਲਾ ਕਰ ਕੇ ਜਮੇ ਲਾ ਸੀ ਬਿਸਮਿਲਾ ਕਰ ਅਲਾ ਇਮਤਿਆਜ਼ ਦੇ ਦਰਜਾਤ ਬੁਲੰਦ ਫਰਮਾਓ ਅੰਦਰ ਆਏ ਸਾਰੇ ਪਰਦਾਦਾਰ ਜਮਾ ਹੋ ਗਏ ਬਿਸਮਿਲਾ ਕਰਾ ਭੇਣ ਜੀ ਬਿਸਮਿਲਾ ਭੇਣ ਆ ਖੜੀ ਹੈ ਸਾਹਮਣੇ ਆਦੀ ਖੜੀ ਹੈ ਹੁਸੈਨ ਤੂੰ ਮੈਂ ਕੋ ਆਖਰੀ ਦਫਾ ਮਿਲਣਾ ਹੈ ਤੇਰੇ ਪੁੱਤਰਾਂ ਦੇ ਅਰਮਾਨ ਭੇਣ ਮਰੀ ਤੇਰੇ ਮਹਿਮਾਨਾਂ ਦੇ ਅਰਮਾਨ ਅੱਲਾ ਜਾਣਦਾ ਹੈ ਬਿਸਮਿਲਾ ਬਾਦਸ਼ਾਹ ਫਰਮਾ ਭੇਣ ਈ ਕਿਉਂ ਵਾਖਈ
ਮੈਂ ਕੋ ਮੁਕਾਣ ਦਿੱਤੀ ਸੀ ਸਾਰੇ ਤੇ ਤਰੇ ਲੱਗਦੇ ਹਨ ਅੱਲਾ ਜਾਣਦਾ ਜਿਹੜਾ ਭੇੜਾ ਕਸ ਕਿਆ ਬਾਤ ਹੈ ਭਾਈ ਸ਼ਾਲਾ ਤੁਸੀਂ ਵਸਦੇ ਰਹੋ ਖੁਸ਼ ਨਸੀਬ ਬਾਨੀ ਮਜਲਿਸ ਬਿਸਮਿਲਾ ਕਰਾਂ ਖੁਸ਼ ਨਸੀਬ ਹੁਸੈਨ ਦੀ ਅੰਮਾ ਤੁਹਾਡੀ ਮਹਿਮਾਨ ਹੈ ਬਿਸਮਿਲਾ ਕਰਾਂ ਬੀਬੀਆ ਦੇ ਹੁਸੈਨ ਮਿਲਣ ਅੱਛਾ ਮਿਲ ਤੂੰ ਮੈਂ ਕੋ ਮੁਕਾਣ ਡੇ ਮੈਂ ਤੱਕ ਉੱਪਰ ਚਾਵਾਂ ਬਿਸਮਿਲਾ ਕਰਾਂ ਠੰਡਾ ਸਾਹ ਭਰ ਕੇ ਤੇ ਭੈਣ ਮੁਕਾਣ ਪਰਚਾਵਣੀ ਹੋ ਗਈ ਤੁਹਾਡਾ ਸਾਡਾ ਆਸ਼ਕ ਅੱਲਾ ਮੇਰੀ ਨਬਾਸ ਦਵੇ ਲੈ ਇੱਕ ਮਿੰਨਤ ਲਾ ਮੇਰੀ ਨਮਾਜ਼ ਦਾ ਟਾਈਮ ਹੈ ਮੈਂ ਪੁੱਤਰਾਂ ਮੋਏ ਦੀ ਪੁਰਾਣੀ ਪੋਸ਼ਾ ਹੋ ਗਈ ਨਾ ਅੱਲਾ ਦੀ ਕਸਮ ਹੈ ਜਰਾ ਇਮਾਮ ਆਖੇ ਨਾ ਭੇਣ ਕੋ ਮੇਰੀ ਪੁਰਾਣੀ ਪੋਸ਼ਾਕ ਬਿਸਮਿਲਾ ਕਰਾ ਸੀ ਮੇਰਾ ਉਹਦੀ ਦਾੜੀ ਤੇ ਬਹੁਤ ਸਰੀਤਾ ਦੀ ਹੁਸੈਨ ਪੁਰਾਣੀ ਪੈਂਦੇ ਸਾਰੇ ਤਰੇ ਕੋਈ ਤੇਰੇ ਅਕਬਰ ਦਾ ਕਾਤਿਲ ਹੈ ਕੋਈ ਤੇਰੇ ਮਹਿਮਾਨਾਂ ਦਾ ਅਗੁਸ਼ਤਰੀ ਸੁਲੇਮਾਨ ਦੀ ਜ਼ਿਰਾ ਦਾਊਦ ਦੀ ਦਸਤਾਰ ਨਾਨੇ ਦੀ ਅੱਲਾ ਜਾਣਦਾ ਹੈ ਬੀਬੀਆਂ ਦੇ ਜਿਵੇਂ ਅਮੀਰ ਹੈ ਉਵੇਂ ਅਮੀਰ ਬਣ ਕੇ ਵਨ ਛਵੀ ਚੱਕ ਲਓ ਜਿੱਥੇ ਵੈਣ ਯਾਦਾ ਸੀ ਰੋ ਪੋਸੇ ਜਿਹੜਾ ਭੇੜਾ ਕਰ ਜਿਵੇਂ ਅਮੀਰ ਹੈ ਉਵੇਂ ਅਮੀਰ ਬਣ ਕੇ ਵਨ ਭੇੜ ਦਾ ਸਰ ਚੁਮਕਾ ਦਾ ਘੀ ਨੀਆ ਇਹ ਬੰਦ ਮੇਰਾ ਬਾਬਾ ਪੜਦਾ ਆਉਂਦਾ ਹੈ ਭੇੜ ਦਾ ਸਰ ਚੁਮਕਾ ਦਾ ਘੀ ਨੀਆ ਪਾਸ਼ਾ ਪੁਰਾਣੀ ਬੀਬੀ ਹੁਣ ਪੈਦਾ ਹੀ ਜਾਗ ਪਰਦੇਸੀ ਤੂੰ ਦੇਖ ਗਿਨਿਆ ਹੁਣ ਲਾ ਲੈ ਤਾਈ ਮੇਰੀ ਲਾਸ਼ ਤੇ ਲੁੱਟ ਪਏ ਵੈਸੀ ਸੈਯਦਾ ਦਾ ਕੋਈ ਮੁੰਦਰੀ ਅਤੇ ਕੋਈ ਵੀ ਮੈਂ ਕੋਈ ਕਮਰ ਬੰਦੇ ਹੁਣ ਮੈਂ ਤਮ ਕਰ ਛੋੜ ਕੋਈ ਮੁੰਦਰੀ ਅਤੇ ਕੋਈ ਵੀ ਸੀਨੇ ਤੇ ਹੱਥ ਮਾਰ ਛੋੜਾ ਕਰ ਇਬਾਦਤ ਕਬੂਲ ਫਰਮਾ ਖਰਚ ਖਰਜਾਤ ਲੰਗਰ ਨਦਰ ਮਿਆਸ ਮਾਲਕ ਹੁਸੈਨ ਦੇ ਨਾਂ ਤੇ ਖਰਚ ਕੀਤਾ ਅੱਲਾ ਕਬੂਲ ਫਰਮਾ ਬਿਸਮਿਲਾ ਕਰ ਜੁਮਲਾ ਇਸ ਖਾਨਦਾਨ ਦੇ ਮਰਹੂਮੀਨ ਬਦਲੀ ਦੁਨੀਆ ਤੁਰ ਗਏ ਜ਼ਿਕਰ ਪਾਕ ਦਾ ਸਵਾਬ ਲੰਗਰ ਨਦਰ ਨਿਆਜ਼ ਦਾ ਸਵਾਬ ਨਿਆਜ਼ ਦੇ ਵਾਲਿਦ ਹਾਜ ਸਾਹਿਬ ਖੁਸੂਸਨ ਭਾਈ ਇਮਤਿਆਜ਼ ਸਾਹਿਬ ਦੀਆ ਬਿਸਮਿਲਾ ਜ਼ਿਕਰ ਪਾਕ ਦਾ ਸਵਾਬ ਗੁਲਾਮ ਹਸਨ ਪਟਵਾਰੀ ਉਹ ਫੋਤੋ ਗਏ ਮਾਲਕ ਦੀਆ ਜਾ ਮਾਲਕ ਉਹਨਾਂ ਦੇ ਬਹਿ ਜਿਹੜੇ ਮਾਲਕ ਜਿਹੜੇ ਬਸਤੀ ਦੇ ਬਜ਼ੁਰਗ ਅਦਾਦਾਰ ਸਾਰੇ ਦੁਨੀਆ ਤੁਰ ਗਏ ਅੱਲਾ ਉਹਨਾਂ ਦੇ ਦਰਜਾਤ ਬੁਲੰਦ ਫਰਮਾ ਸਦਕਾ ਮੁਹੰਮਦ ਔਰ ਆਲੇ ਮੁਹੰਮਦ ਦਾ ਜਿਹੜੇ ਜ਼ਿੰਦਗੀ ਜਿਹੜੇ ਜ਼ਿੰਦਾ ਹਨ ਮਾਲਕ ਲੰਬੀਆਂ ਜ਼ਿੰਦਗੀਆਂ ਤਾ ਫਰਮਾ ਮਜ਼ੀਦ ਆਪਾਂ ਤੇ ਮਲਿਕ ਸਾਹਿਬਾਨਾਂ ਕੋ ਸਾਰੇ ਪਿਆਰ ਦਾ ਘਰ ਹੈ ਲੂਟ ਦਾ ਘਰ ਹੈ ਮਾਲਕ ਮਜ਼ੀਦ ਇਤਫਾਕ ਕੋ ਇਤਿਹਾਦ ਅਤਾ ਮੁਹੰਮਦ ਔਰ ਆਲੇ ਮੁਹੰਮਦ ਦਾ ਸਦਕਾ ਜਿੱਥੇ ਜਿੱਥੇ ਨੌਕਰੀ ਚ ਜਿਹੜੇ ਜਿਹੜੇ ਪੇਸ਼ੇ ਜਿਨ ਮਾਲਕ ਤਰੱਕੀਆ ਤਾ ਭਾਈ ਇਮਤਿਆਜ਼ ਦੇ ਬੇਟੇ ਦੀ ਜ਼ਿੰਦਗੀ ਦਰਾਜ ਮਾਲਕ ਚੌਨਾਂ ਦੇ ਸਦਕੇ ਪੜ੍ਹਾਈ ਚ ਲਾਇਕ ਔਰ ਕਾਮਯਾਬੀ ਤਾ ਮਾਲਕ ਇਮਾਮ ਹੁਸੈਨ ਬਾਦਸ਼ਾਹ ਦੇ ਅਦਾਦਾਰ ਜਿਤਨੇ ਜਿਤਨੇ ਕਦਮ ਚੱਲ ਕੇ ਹਨ ਜੋ ਜੋ ਨੇਕ ਤਮੰਨੇ ਮਾਲਕ ਪੂਰੀਆਂ ਫਰਮਾ ਸੈਯਦ ਸਰਦਾਰ ਦੀ ਜ਼ਿੰਦਗੀ ਦਰਾਜ ਦੋਹੀਆਂ ਦੇ ਜਿਹੜੇ ਜ਼ਿੰਮੇ ਲੱਗੇ ਹਨ ਮਾਲਕ ਪੂਰੀਆਂ ਫਰਮਾ ਮਾਲਕ ਮੇਰੇ ਅਜ਼ੀਜ਼ ਸੋਧੀ ਮੁਸਵਰ ਕੋ ਹਯਾਤ ਲਵਾਰਿਸ ਦੇ ਮਾਲਕ ਮਲਕ ਲਿਆਕਤ ਸਾਹਿਬ ਦੀ ਵਾਲਦਾ ਕੋ ਤਕਲੀਫ ਹੈ ਸਹਿਣ ਦੇ ਦੁੱਖਾਂ ਦਾ ਸਦਕਾ ਲਸੀਅਤ ਰਹੇ ਸ਼ਾਮ ਵਾਲੀ ਸਹਿਣ ਦੀਆਂ ਤਕਲੀਫਾਂ ਦਾ ਸਦਕਾ ਲਸੀਅਤ ਮਾਂ ਤਾਂ ਕਹਿ ਦੁਸ਼ਮਣ ਦੀ ਨਾ ਮਰੇ ਜਿਨ੍ਹਾਂ ਜਿਨ੍ਹਾਂ ਦੇ ਮਾਵਨ ਮਾਲਕ ਉਹਨਾਂ ਦਾ ਸਾਇਆ ਕਾਇਮ ਰਹੇ ਮਾਲਕ ਜਿਹੜੇ ਦੁੱਖ ਹਨ ਲਸੀਅਤ ਤਾ ਫਰਮਾ ਮਕਰੂ ਦਿਨ ਜਿਹੜੇ ਮਾਲਕ ਚੌਨਾਂ ਦੇ ਸਦਕੇ ਗਾਇਬ ਦੇ ਖਜ਼ਾਨੇ ਚੋਂ ਕਰਦੇ ਦੂਰ ਫਰਮਾ ਮਾਲਕ ਜਿਹੜੇ ਮੁਮਨ
ਹਰ ਤੰਗ ਦੱਸ ਦੇਣ ਸਰਕਾਰ ਦੇ ਲੰਗਰ ਦਾ ਸਦਕਾ ਲਾਵਾ ਸੀਰਤ ਕਰੇ ਪਾਨੀਆਂ ਦੇ ਰਿਜ਼ਕ ਹਲਾਲ ਬਰਕਤ ਅਤਾ ਫਰਮਾ ਬਾਰਵੇਂ ਬਾਦਸ਼ਾਹ ਦਾ ਜਲ ਜ਼ਹੂਰ ਫਰਮਾ ਅੱਲਾਹੁਮਾ ਸੱਲਿ ਅਲਾ ਮੁਹੰਮਦ ਵਾ ਆਲ ਮੁਹੰਮਦ ਨਾਰਾ ਹੈਦਰੀ ਯਾ ਅਲੀ।